ਸਪੀਕਰ ਸਾਹਿਬ, ਅੱਜ ਦੋ ਅਸਤੀਫੇ ਤੁਸੀਂ ਪਹਿਲਾਂ ਮਨਜ਼ੂਰ ਕਰ ਲਿੱਤੇ ਗਏ, ਡਾਕਟਰ ਰਾਜ ਕੁਮਾਰ ਚੱਬੇਵਾਲ ਹੋਰਾਂ ਦਾ ਵੀ, ਹੁਣ ਰਾਜਾ ਵੜਿੰਗ ਹੋਰੀ ਵੀ ਪਹੁੰਚੇ ਨੇ ਅਸਤੀਫਾ ਲੈ ਕੇ। ਅੱਜ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਹੁਣੇ ਹੁਣੇ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਕਿਉਂਕਿ ਸਾਡੇ ਸੰਵਿਧਾਨ ਦੀ ਖੂਬਸੂਰਤੀ ਹੈ, ਹਰੇਕ ਐਕਟ ਲਈ, ਹਰੇਕ ਜੰਕਚਰ ਲਈ ਉੱਥੇ ਇੱਕ ਰਿਟਨ ਜਿਹੜਾ ਗਾਈਡਲਾਈਨ ਦਿੱਤੀਆਂ ਹੋਈਆਂ, ਸਾਨੂੰ ਰਸਤਾ ਦਿਖਾਇਆ ਗਿਆ ਸਾਡੇ ਸੰਵਿਧਾਨ ਵੱਲੋਂ। ਬਾਬਾ ਸਾਹਿਬ ਅੰਬੇਦਕਰ ਜੀ ਨੇ ਬੜਾ ਵੱਡਾ, ਬਹੁਤ ਵੱਡਾ ਕੰਮ ਕੀਤਾ ਹੈ। ਸੋ ਉਹਦੇ ਤਹਿਤ ਜਦੋਂ ਵੀ ਕੋਈ ਮੈਂਬਰ ਦੋ ਸੀਟਾਂ ਤੋਂ ਚੁਣਿਆ ਜਾਵੇ, ਜਾਂ ਦੋਵੇਂ ਭਾਵੇਂ ਵਿਧਾਨ ਸਭਾ ਦੀਆਂ ਹੋਣ ਜਾਂ ਇੱਕ ਵਿਧਾਨ ਸਭਾ ਦੀ ਇੱਕ ਪਾਰਲੀਮੈਂਟ ਦੀ ਹੋਵੇ, ਤੇ ਉਹਦੇ ਨੋਟੀਫਿਕੇਸ਼ਨ ਤੋਂ 14 ਦਿਨ ਦੇ ਅੰਦਰ ਅੰਦਰ ਅਸਤੀਫਾ ਦੇਣਾ ਹੁੰਦਾ ਇੱਕ ਸੀਟ ਤੋਂ। ਸੋ ਅੱਜ ਰਾਜਾ ਜੀ ਹੋਰਾਂ ਨੇ ਵੀ ਕਾਨੂੰਨ ਦੀ ਪਾਲਣਾ ਕਰਦਿਆਂ ਹੋਇਆ ਅੱਜ ਇੱਥੇ ਆ ਕੇ ਆਪਦਾ ਅਸਤੀਫਾ ਦਿੱਤਾ, ਔਰ ਇਸ ਤੋਂ ਪਹਿਲਾਂ ਰੰਧਾਵਾ ਸਾਹਿਬ ਹੋਰਾਂ ਦਾ ਅਸਤੀਫਾ ਆ ਚੁੱਕਿਆ ਔਰ ਚੱਬੇਵਾਲ ਸਾਹਿਬ ਦਾ ਆ ਚੁੱਕਿਆ ਜੀ। ਮੀਤ ਹੇਅਰ ਵੀ ਜਿਹੜਾ ਚੁਣੇ ਗਏ ਨੇ, ਉਨ੍ਹਾਂ ਦਾ ਅਸਤੀਫਾ ਆਉਣਾ ਜਾਂ 5-6 ਦਿਨ ਅਜੇ ਪਏ ਨੇ, ਕਿਸੇ ਵੇਲੇ ਵੀ ਦੇ ਸਕਦੇ ਅਸਤੀਫਾ? ਮੈਨੂੰ ਲੱਗਦਾ ਵੀ ਉਹ ਵਿਦ ਇਨ ਟਾਈਮ ਉਹ ਦੇ ਹੀ ਦੇਣਗੇ। ਦੂਸਰਾ ਵੀ ਪੰਜਾਬ ਦੇ ਉੱਤੇ ਹੁਣ ਜ਼ਿਮਨੀ ਚੋਣਾਂ ਦਾ ਵੀ ਭਾਰ ਜਿਹੜਾ ਉਹ ਵਧਣ ਜਾ ਰਿਹਾ, 5 ਜ਼ਿਮਨੀ ਚੋਣਾਂ ਜਿਹੜੀਆਂ ਹੋਣੀਆਂ ਨੇ। ਦੇਖੋ ਜੀ, ਚੋਣਾਂ ਦੀ ਜਿਹੜੀ ਗੱਲ ਹੈ ਉਹ ਤੇ ਫਿਰ ਸਪੀਕਰ ਨੇ ਨਹੀਂ ਨਾ ਕਰਨੀ ਹੁੰਦੀ, ਸਪੀਕਰ ਦਾ ਸਾਰਾ ਸਾਂਝਾ ਹੁੰਦਾ, ਉਹ ਇਹਨਾਂ ਨੂੰ ਪੁੱਛ ਲਓ। ਵੜਿੰਗ ਸਾਹਿਬ ਕਿਵੇਂ ਲੱਗ ਰਿਹਾ? ਪਹਿਲਾਂ ਅਮੂਮਨ ਤੁਸੀਂ ਸਪੀਕਰ ਸਾਹਿਬ ਕੋਲ ਪਹੁੰਚਦੇ ਸੀ, ਸਮਾਂ ਨਹੀਂ ਮਿਲਦਾ, ਸ਼ਿਕਾਇਤ ਲੈ ਕੇ ਪਹੁੰਚਦੇ ਸੀਗੇ ਕਿ ਵਿਧਾਨ ਸਭਾ 'ਚ ਸਮਾਂ ਘੱਟ ਮਿਲਦਾ, ਅੱਜ ਤੁਸੀਂ ਅਸਤੀਫਾ ਲੈ ਕੇ ਪਹੁੰਚ ਗਏ। ਉਹ ਕਿਆ, ਜਿਹੜੀ ਸ਼ਿਕਾਇਤ ਹਮੇਸ਼ਾ, ਕਿਉਂਕਿ ਸਮਾਂ ਸੀਮਤ ਹੁੰਦਾ, ਓਪੋਜੀਸ਼ਨ ਨੇ ਸ਼ਿਕਾਇਤ ਅਸੀਂ ਹਮੇਸ਼ਾ ਕਰਦੇ ਰਹਿੰਦੇ ਕਿ ਸਾਨੂੰ ਸਮਾਂ ਹੋਰ ਦਿੱਤਾ ਜਾਵੇ, ਔਰ ਬਹੁਤ ਵਾਰੀ ਮਿਲ ਜਾਂਦਾ ਸੀ, ਬਹੁਤ ਵਾਰੀ ਨਹੀਂ ਵੀ ਮਿਲਦਾ, ਮਜਬੂਰੀਆਂ ਵੀ ਹੁੰਦੀਆਂ। ਲੇਕਿਨ ਮੈਨੂੰ ਲੱਗਦਾ ਕਿ ਬਹੁਤ ਵੱਡੀ ਪਰੰਪਰਾ ਹੈ, ਬਹੁਤ ਪਵਿੱਤਰ ਸਥਾਨ ਹੈ ਇਹ ਵਿਧਾਨ ਸਭਾ। 3 ਕਰੋੜ ਲੋਕਾਂ ਚੋਂ, 3.25 ਕਰੋੜ ਲੋਕਾਂ ਚੋਂ ਕੇਵਲ 117 ਲੋਕ ਇਸ ਵਿਧਾਨ ਸਭਾ ਦੇ ਦਰਸ਼ਨ ਕਰ ਪਾਉਂਦੇ ਨੇ, ਇੱਥੇ ਮਤਲਬ ਕਿ ਨਕਮਸਤਕ ਹੁੰਦੇ ਨੇ। ਸੋ ਮੈਂ 3 ਵਾਰੀ ਇੱਥੇ ਚੁਣਿਆ ਗਿਆ, 12.5 ਸਾਲ ਦਾ ਕਰੀਬ ਸਮਾਂ ਬੜੀ ਮਤਲਬ ਕਿ ਬੇਬਾਕੀ ਦੇ ਨਾਲ, ਬੜੀ ਖੂਬਸੂਰਤੀ ਦੇ ਨਾਲ ਅਸੀਂ ਇੱਥੇ ਗੁਜ਼ਾਰਿਆ। ਔਰ ਸੱਚ ਜਾਣਿਓ, ਇੰਨੀਆਂ ਵਿਧਾਨ ਸਭਾ ਐਸਾ ਜਗ੍ਹਾ ਹੈ ਜਿੱਥੇ ਇਹਨਾਂ ਦੀਆਂ ਕੰਧਾਂ ਨਾਲ ਵੀ ਸਾਨੂੰ ਪਿਆਰ ਹੋ ਜਾਂਦਾ ਹੈ। ਇਮੋਸ਼ਨਲ ਹੋ ਅੱਜ, ਜਾਂ ਖੁਸ਼ ਹੋ ਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਹੁੰਚ ਰਹੇ ਹੋ, ਜਾਂ ਇਮੋਸ਼ਨਲ ਹੋ ਕਿ ਜਿਸ ਪੌੜੀ ਤੇ ਚੜ੍ਹ ਕੇ ਤੁਸੀਂ ਅੱਜ ਪਹੁੰਚੇ ਪਾਰਲੀਮੈਂਟ, ਉਹ ਪੌੜੀ ਤੁਹਾਨੂੰ ਛੱਡਣੀ ਪੈ ਰਹੀ ਹੈ? ਦੇਖੋ, ਅਟੈਚਮੈਂਟ ਤਾਂ ਤੁਹਾਨੂੰ ਹੋ ਹੀ ਜਾਂਦੀ ਹੈ ਤੁਹਾਡੇ ਨਾਲ, ਤੁਸੀਂ ਕਿਸੇ ਨਾਲ ਅਗਰ 2 ਦਿਨ ਵੀ ਗੁਜ਼ਾਰ ਲਓ ਤੇ ਜਦੋਂ ਤੁਸੀਂ ਉਹਨੂੰ ਅਲਵਿਦਾ ਕਹਿ ਕੇ ਕਿਤੇ ਹੋਰ ਜਾਂਦੇ ਹੋ ਨਵੇਂ ਸਥਾਨ ਤੇ, ਕਿਹੜਾ ਤੇ ਤੁਹਾਨੂੰ ਲੱਗਦਾ ਕਿ ਮੈਂ ਆਪਣੀ ਪੁਰਾਣੀ ਜਗ੍ਹਾ ਨੂੰ ਛੱਡ ਕੇ ਆਇਆ? ਚਾਹੇ ਤੁਸੀਂ ਆਪਦਾ ਘਰ ਵੀ ਸ਼ਿਫਟ ਕਰਨਾ ਹੋਵੇ, ਤੁਸੀਂ ਮਹਿਸੂਸ ਕਰਦੇ ਹੋ, ਭਾਵੇਂ ਨਵਾਂ ਘਰ ਬਹੁਤ ਵੱਡਾ ਹੋਵੇ, ਅਲੀਸ਼ਾਨ ਹੋਵੇ, ਤੇ ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜਾ ਉਹ ਮੇਰਾ ਪੁਰਾਣਾ ਘਰ ਸੀ ਜਿੱਥੇ ਮੈਂ ਸ਼ੁਰੂਆਤ ਦਾ ਦੌਰ ਆਪਦੀ ਜ਼ਿੰਦਗੀ ਦਾ ਗੁਜ਼ਾਰਿਆ, ਉਹਦੇ ਨਾਲ ਇੱਕ ਅਟੈਚਮੈਂਟ ਹੋ ਜਾਂਦੀ ਹੈ। ਪਰ ਨਾਲ ਹੀ ਨਾਲ ਬਹੁਤ ਵੱਡੀ, ਪੰਜਾਬ ਦੇ ਲੋਕਾਂ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਦੇਸ਼ ਦੀ ਪਾਰਲੀਮੈਂਟ ਵੀ ਇਹ ਇੱਕ ਵੱਖਰਾ ਤਜ਼ਰਬਾ ਹੈ, ਉੱਥੇ ਜਾਣ ਦਾ ਮੌਕਾ ਦਿੱਤਾ, ਔਰ ਆਸ ਕਰਦਾ ਕਿ ਜਿੰਨਾ ਕੁ ਸਮਾਂ ਮਿਲਿਆ ਇੱਥੇ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਕੋਸ਼ਿਸ਼ ਕੀਤੀ, ਔਰ ਹੁਣ ਪਾਰਲੀਮੈਂਟ ਵਿੱਚ ਜ਼ਿੰਮੇਵਾਰੀਆਂ ਨਿਭਾਵਾਂ। ਇਸ ਜਿੱਤ ਦੇ ਪਿੱਛੇ ਤੁਹਾਡੀ ਵਾਈਫ ਦਾ ਬਹੁਤ ਵੱਡਾ ਰੋਲ ਰਿਹਾ, ਉਹਨਾਂ ਦੀ ਕੁਰਬਾਨੀ ਵੀ ਰਹੀ ਹੈ ਬਠਿੰਡਾ ਸੀਟ। ਕੀ ਹੁਣ ਬਾਈ ਇਲੈਕਸ਼ਨ ਹੋਣੀ ਗਿੱਦੜਬਾਹਾ ਦੀ,
ਕੀ ਉਹ ਵਿਧਾਨ ਸਭਾ ਪਹੁੰਚਣਗੇ ਸਪੀਕਰ ਸਾਹਿਬ ਨੂੰ ਮਿਲਣ ਦੇ ਲਈ? ਜੇਕਰ ਉਹ ਜਿੱਤਦੇ ਨੇ, ਪਾਰਟੀ ਟਿਕਟ ਦਿੰਦੀ ਹੈ, ਤਾਂ ਇਹ ਪੌੜੀਆਂ ਤੁਸੀਂ ਤਿਆਰੀ ਕਰਵਾ ਰਹੇ ਹੋ ਕਿ ਜਿਹੜੀ ਪੌੜੀ ਤੁਸੀਂ ਸ਼ੁਰੂਆਤ ਕੀਤੀ? ਹੁਣ ਅੰਮ੍ਰਿਤਾ ਹੋਰੀ ਵੀ ਸਿਆਸਤ 'ਚ ਉਸੇ ਤਰੀਕੇ ਨਾਲ ਫੁੱਲ ਫਲੈਸ਼ ਐਂਟਰੀ ਕਰਨ, ਨਾ ਕਿ ਪਰਦੇ ਦੇ ਪਿੱਛੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲੱਗ ਰਿਹਾ? ਇਹ ਪੰਕਜ ਜੀ ਡੈਸਟਨੀ ਹੈ ਹਰ ਵਿਅਕਤੀ ਦੀ। ਬਿਲਕੁਲ, ਮੇਰੀ ਘਰਵਾਲੀ ਦਾ ਬਹੁਤ ਵੱਡਾ ਯੋਗਦਾਨ ਰਿਹਾ, ਔਰ ਮੈਂ ਸਮਝਦਾ ਕਿ ਵਾਈਫ ਤੋਂ ਬਿਨਾਂ ਹਰ ਕੰਮ ਅਧੂਰਾ ਹੈ। ਸੋ ਉਹਨੇ ਮੇਰਾ ਬਹੁਤ ਸਾਥ ਦਿੱਤਾ, ਬਹੁਤ ਕਾਬਲੀਅਤ ਹੈ। ਲੇਕਿਨ ਵਿਧਾਨ ਸਭਾ 'ਚ ਆਉਣਾ ਕਿ ਨਹੀਂ ਆਉਣਾ, ਇਹ ਤਾਂ ਪਹਿਲਾਂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਸੰਭਵ ਹੋ ਸਕਦਾ। ਦੂਜਾ, ਪਾਰਟੀ ਦੇ ਵਿੱਚ ਹਜੇ ਪਰਿਵਾਰ ਨੇ ਇਸ ਬਾਰੇ, ਕਿਉਂਕਿ ਹਜੇ ਥੋੜੇ ਦਿਨ ਹੋਏ ਹੈ, ਚੁਣਾਵ ਜਿੱਤੇ, ਰਾਏ ਵੀ ਕਿਸੇ ਪ੍ਰਕਾਰ ਦੀ ਇਸ ਤਰ੍ਹਾਂ ਦੀ ਹਜੇ ਨਹੀਂ ਹੋਈ। ਦੂਸਰਾ, ਪਾਰਟੀ ਨੇ ਨਿਰਣੇ ਲੈਣਾ ਹੁੰਦਾ ਕਿ ਪਰਿਵਾਰ ਤੋਂ ਬਾਅਦ ਫਿਰ ਪਾਰਟੀ ਦਾ ਫੈਸਲਾ ਹੁੰਦਾ। ਸੋ ਜਿਸ ਤਰ੍ਹਾਂ ਮੈਨੂੰ ਤਾਂ ਇਹ ਵੀ ਚੇਤੇ ਨਹੀਂ ਸੀ ਕਿ ਮੈਂ ਲੁਧਿਆਣਾ ਜਾਵਾਂਗਾ। ਸੋ ਆਪੇ ਹੀ ਜਿਹੜਾ ਹੈ ਨਾ, ਕਰੇ ਕਰਾਵੇ ਆਪੇ ਆਪ ਬਾਣੀ 'ਚ ਆਉਂਦਾ। ਸੋ ਸੱਚੇ ਪਾਤਸ਼ਾਹ ਉਹ ਆਪੇ ਕਿਰਪਾ ਕਰਦਾ ਕਿੱਧਰ ਨੂੰ ਲੈ ਕੇ ਜਾਣਾ। ਪਰ ਮੈਨੂੰ ਇਸ ਹਾਊਸ 'ਚ ਵੀ ਬੜਾ ਆਨੰਦ ਆਇਆ, ਇਸੇ ਕਰਕੇ ਕੋਈ ਮੈਨੂੰ ਕਹਿੰਦਾ ਕਿ ਅਸਤੀਫਾ ਭੇਜ ਦਿੰਦੇ, ਮੈਂ ਕਹਿੰਦਾ ਭੇਜਣਾ ਨਹੀਂ ਹੈ, ਆਪ ਜਾ ਕੇ ਸਪੀਕਰ ਸਾਹਿਬ ਦੇ ਸਨਮੁੱਖ ਹੋ ਕੇ, ਕੋਈ ਅਗਰ ਗੁਸਤਾਖੀਆਂ ਹੋਈਆਂ ਇੱਥੇ ਕਈ ਵਾਰੀ ਜਦੋਂ ਤੁਸੀਂ ਤੈਸ਼ ਹੁੰਦੇ ਹੋ, ਬਹੁਤ ਵਾਰੀ ਤੁਸੀਂ ਕੋਈ ਐਸੇ ਸ਼ਬਦ ਵੀ ਬੋਲ ਜਾਂਦੇ ਹੋ ਜਿਹਦੇ ਨਾਲ ਕਿਸੇ ਦਾ ਮਨ ਵੀ ਦੁਖਦਾ। ਸੋ ਮੈਂ ਕਹਿੰਦੀ ਆਪ ਜਾ ਕੇ ਅਸਤੀਫਾ, ਕਿਉਂਕਿ ਇਹਦੀ ਮਰਿਆਦਾ ਹੈ। ਭਾਵੁਕ ਵੀ ਨਜ਼ਰ ਆ ਰਹੇ ਹੋ ਕਾਫੀ ਅੱਜ ਤੋਂ? ਨਹੀਂ, ਭਾਵਕ ਤਾਂ ਮੈਂ ਕਹਿੰਦਾ ਹਰ ਵਿਅਕਤੀ ਜਿਹੜਾ ਚੰਗਾ ਬੰਦਾ ਹੈ ਉਹਨੂੰ ਭਾਵਕ ਤਾਂ ਜ਼ਰੂਰ ਹੀ ਉਹਦੇ 'ਚ ਇਮੋਸ਼ਨ ਹੋਣੇ ਚਾਹੀਦੇ ਆ। ਇਮੋਸ਼ਨਸ ਤੋਂ ਬਿਨਾਂ ਤਾਂ ਉਹ ਆਦਮੀ ਨਹੀਂ ਹੈ, ਦ ਪਰਸਨ ਹੂ ਡੋਂਟ ਹੈਵ ਇਮੋਸ਼ਨਸ। ਸੋ ਬਸ ਮੈਂ ਸਪੀਕਰ ਸਾਹਿਬ ਨੂੰ, ਕਿਉਂਕਿ ਬੇਸ਼ੱਕ ਉਹ ਸਪੀਕਰ ਸਾਡੇ ਪਾਰਟੀ ਦੇ ਸਾਹਮਣੇ ਵਾਲੀ ਪਾਰਟੀ ਦੇ ਹੋਣ, ਲੇਕਿਨ ਸਪੀਕਰ ਸਾਹਿਬ ਦਾ ਸਾਂਝਾ ਹੁੰਦਾ ਔਰ ਸਾਨੂੰ ਹਮੇਸ਼ਾ ਬਹੁਤ ਸਪੀਕਰ ਸਾਹਿਬ ਹੋਰਾਂ ਨੇ ਮਾਨ ਸਮਾਨ, ਗਿਲੇ ਸ਼ਿਕਵੇ ਤਾਂ ਨਹੀਂ? ਕਈ ਵਾਰ ਤੁਹਾਨੂੰ ਕਹਿ ਵੀ ਦਿੰਦੇ ਸੀ ਕਿ ਸਮਾਂ ਨਹੀਂ ਦਿੰਦੇ, ਜਾਂ ਸਪੀਕਰ ਸਾਹਿਬ ਨੂੰ ਪੁੱਛ ਵੀ ਲੈਂਦੇ ਕਈ ਵਾਰ ਨਾਲ ਦੀ ਨਾਲ। ਅਸੀਂ ਗੁਸਤਾਖੀ ਅਗਰ ਕੋਈ ਐਸਾ ਸ਼ਬਦ, ਕਈ ਵਾਰੀ ਪਤਾ ਨਹੀਂ ਲੱਗਦਾ, ਕਈ ਵਾਰ ਮਾਰਸ਼ਲ ਵੀ ਮੈਂ ਦੇਖਿਆ ਤੁਸੀਂ ਤੁਹਾਨੂੰ ਬੁਲਾਣੇ ਪਏ ਸੀ, ਕੋਈ ਉਹ ਇਹ ਰੀਤੀ ਰਿਵਾਜ ਨੇ, ਉਹਦੇ ਤੇ ਮਾਫੀ ਵੀ ਮੰਗ ਲਈ ਦੀ ਸੀ ਸਪੀਕਰ ਸਾਹਿਬ ਤੋਂ ਹਮੇਸ਼ਾ। ਲਾਸਟ ਸਵਾਲ ਹੈ, 7 ਸੀਟਾਂ ਲੋਕ ਸਭਾ ਦੀਆਂ ਜਿੱਤੀਆਂ, ਇੱਕ ਵੱਡੀ ਜਿੱਤ ਹੋਈ, 5 ਜ਼ਿਮਨੀ ਚੋਣਾਂ ਆ ਗਈਆਂ, ਤਿਆਰ ਹੈ ਕਾਂਗਰਸ? ਦੇਖੋ ਜੀ, ਪਾਰਟੀ ਤਾਂ ਸਾਰੀਆਂ, ਸਾਰੇ ਲੋਕ ਅਸੀਂ ਤਿਆਰ ਹੀ ਹੁੰਦੇ ਹਾਂ, ਬਟ ਬਹੁਤ ਸੋਹਣੀ ਜ਼ਿੰਮੇਦਾਰੀ ਦਿੱਤੀ ਲੋਕਾਂ ਨੇ, ਵਿਸ਼ਵਾਸ ਜਤਾਇਆ। ਮੈਨੂੰ ਲੱਗਦਾ ਕਿ ਸਾਨੂੰ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਕਰਨ ਦੀ ਲੋੜ ਹੈ। ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਸਮਝ ਲਏ ਕਿ ਅਸੀਂ ਤਾਂ ਹੁਣ ਕਾਰਜ ਪੂਰਾ ਕਰ ਲਿਆ ਅਤੇ ਅਸੀਂ ਹੁਣ ਮਾਸਟਰ ਹੋ ਗਏ, ਹਮੇਸ਼ਾ ਵਿਅਕਤੀ ਨੂੰ ਵਿਦਿਆਰਥੀ ਸਮਝਣਾ ਚਾਹੀਦਾ। ਜਿਹੜੇ ਲੋਕ ਇਹ ਸਮਝ ਜਾਂਦੇ ਹੈ ਕਿ ਮੈਨੂੰ ਸਭ ਕੁਛ ਪਤਾ ਹੈ ਔਰ ਮੈਨੂੰ ਸਭ ਕੁਛ ਆਉਂਦਾ, ਉਹ ਜ਼ਿੰਦਗੀ 'ਚ ਕਦੇ ਨਾ ਕਦੇ ਮਾਰ ਖਾ ਜਾਂਦੇ। ਹਮੇਸ਼ਾ ਲਰਨਿੰਗ ਪ੍ਰੋਸੈਸ 'ਚ ਬੰਦੇ ਨੂੰ ਰਹਿਣਾ ਚਾਹੀਦਾ। ਕੋਈ ਗਿਲਾ ਸ਼ਿਕਵਾ ਹੈ ਜਾਂ ਕੁਛ ਹੈ? ਕਿਉਂਕਿ ਅੱਜ ਕਾਫੀ ਭਾਵੁਕ ਵੀ ਔਰ ਬੜੀਆਂ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ, ਜਿਹੜੇ ਅਮੂਮਨ ਸਿਆਸਤ 'ਚ ਪਰਦੇ ਤੋਂ ਪਿੱਛੇ ਵੱਖੋ ਵੱਖੋ ਤਰੀਕੇ ਦੀਆਂ ਹੁੰਦੀਆਂ ਨੇ। ਮਾਰਸ਼ਲ ਲਿਆ ਕੇ ਕਈ ਵਾਰ ਇਹਨਾਂ ਨੂੰ ਬਾਹਰ ਵੀ ਕੱਢਿਆ ਤੁਸੀਂ? ਦੇਖੋ, ਅਸੀਂ ਨਾ ਗੁਆਂਢੀ ਵੀ ਹਾਂ, ਭਰਾ ਵੀ ਹਾਂ, ਤੇ ਅੱਛਾ ਜਿਹੜੀ ਇੱਥੇ ਹਾਊਸ ਦੇ ਅੰਦਰ, ਉਸ ਮੁਕੱਦਸ ਹਾਊਸ ਦੇ ਅੰਦਰ ਜਿਹੜੀ ਲੜਾਈ ਹੁੰਦੀ ਹੈ ਨਾ ਜੀ, ਉਹ ਕੋਈ ਨਿੱਜੀ ਹਿੱਤਾਂ ਦੀ ਲੜਾਈ ਹੁੰਦੀ, ਉਹ ਸਟੇਟ ਦੀ ਲੜਾਈ ਹੁੰਦੀ ਹੈ। ਜਿਨ੍ਹਾਂ ਲੋਕਾਂ ਨੇ ਸਾਨੂੰ ਚੁਣ ਕੇ ਇੱਥੇ ਭੇਜਿਆ ਉਹਨਾਂ ਦੀ ਲੜਾਈ ਹੁੰਦੀ ਹੈ। ਸੋ ਉਹਦੇ ਵਿੱਚ ਕਰਦਿਆਂ ਜੇ ਕੋਈ ਕਹਿ ਵੀ ਗਏ ਤਾਂ ਕੋਈ ਗੱਲ ਨਹੀਂ, ਤੇ ਮੈਂ ਵੀ ਕਹਿ ਤਾ ਉਹਦੀ ਵੀ, ਮਤਲਬ ਮੈਂ ਤਾਂ ਹਮੇਸ਼ਾ ਹੀ ਇਹਨਾਂ ਦਾ ਸੇਵਾਦਾਰ ਰਿਹਾ। ਤੁਹਾਡਾ ਦਿਲ ਦੁਖਾਇਆ ਹੋਵੇ ਕਈ ਵਾਰੀ ਹੋ ਜਾਂਦਾ, ਨਹੀਂ ਇਹ ਡਿਊਟੀ ਹੈ ਜੀ ਸਾਡੀ ਡੈਮੋਕ੍ਰੇਸੀ ਦੀ।
ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੀ ਇੱਕ ਦੂਜੇ ਦਾ ਹੱਥ ਫੜ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਸੋ ਕੋਈ ਗਿਲਾ ਸ਼ੁਕਵਾ ਨਹੀਂ, ਔਰ ਮੇਰੀਆਂ ਸ਼ੁਭਕਾਮਨਾਵਾਂ ਇਹਨਾਂ ਲਈ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਬਣ ਕੇ ਜਾ ਰਹੇ ਹੈ ਔਰ ਪੰਜਾਬ ਦੀ ਨੁਮਾਇੰਦਗੀ ਕਰਨਗੇ ਉੱਥੇ, ਪੰਜਾਬ ਦੇ ਮੁੱਦਿਆਂ ਨੂੰ ਉੱਥੇ ਰੱਖਣਗੇ। ਲੁਧਿਆਣਾ ਸਾਡੇ ਮਤਲਬ ਦੇਸ਼ ਦਾ ਮਾਨਚੈਸਟਰ ਕਹਿ ਰਹੋ, ਪੰਜਾਬ ਦਾ ਦਿਲ ਹੈ, ਉਹਦੀ ਉੱਥੇ ਨੁਮਾਇੰਦਗੀ ਕਰਨਗੇ। ਸੋ ਮੇਰੀਆਂ ਸ਼ੁਭਕਾਮਨਾਵਾਂ, ਔਰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਘੱਟ ਕਰਨ ਵਾਸਤੇ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਵਾਸਤੇ, ਪੰਜਾਬ ਦੇ ਮਸਲਿਆਂ ਨੂੰ ਹੱਲ ਕਰਾਉਣ ਵਾਸਤੇ ਉੱਥੇ ਆਪਦੀ ਆਵਾਜ਼ ਚੱਕਣਗੇ। ਇੱਥੇ ਬੜੇ ਵਧੀਆ ਤਰੀਕੇ ਨਾਲ ਆਵਾਜ਼ ਚੁੱਕਦੇ ਸੀ, ਉੱਥੇ ਚੁੱਕਿਆ ਕਰਨਗੇ। ਬਾਕੀ ਹੁਣ ਸਪੀਕਰ ਸਾਹਿਬ ਦੇਖਿਆ ਕਰਨਗੇ ਵੀ ਕਿਵੇਂ ਕੰਟਰੋਲ ਕਰਨਾ ਇਹਨਾਂ ਨੂੰ। ਤੁਸੀਂ ਲੁਧਿਆਣਾ ਦਾ ਜ਼ਿਕਰ ਕੀਤਾ, ਲੁਧਿਆਣਾ ਤੋਂ ਇੱਕ ਰਾਜ ਮੰਤਰੀ ਵੀ ਬਣੇ, ਰਵਨੀਤ ਬਿੱਟੂ। ਉਹ ਉਹਨਾਂ ਦਾ ਬਿਆਨ ਤੁਸੀਂ ਸੁਣਿਆ ਹੋਣਾ, ਬੰਦੀ ਸਿੰਘਾਂ ਨੂੰ ਲੈ ਕੇ ਬਦਲਿਆ ਨਜ਼ਰ ਹੈ, ਕਹਿੰਦੇ ਕੋਈ ਇਤਰਾਜ਼ ਨਹੀਂ ਹੈ ਮੈਨੂੰ ਜੇਕਰ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਪਹਿਲਾਂ ਕਾਫੀ ਜ਼ਿਆਦਾ ਕਿੰਤੂ ਪਰੰਤੂ ਹੁੰਦਾ ਸੀ ਉਹਨਾਂ ਦੇ ਪਰਿਵਾਰ ਵੱਲੋਂ। ਦੇਖੋ ਜੀ, ਕੋਈ ਵੀ ਇਨਸਾਨ ਭਾਵੇਂ ਕਿਸੇ ਜਾਤ ਫਿਰਕੇ ਦੇ ਨਾਲ, ਜਦੋਂ ਉਹਨੂੰ ਆਪਦੀ ਸਜ਼ਾ ਮਿਲ ਜਾਵੇ, ਸਜ਼ਾ ਪੂਰੀ ਹੋ ਜਾਵੇ, ਤੇ ਉਹਨੂੰ ਅੰਦਰ ਰੱਖਣਾ ਗੈਰ ਕਾਨੂੰਨੀ ਹੈ। ਸੋ ਕਾਨੂੰਨ ਦਾ ਰਾਜ ਹੈ ਸਾਡੇ ਹਿੰਦੁਸਤਾਨ ਦੇ ਵਿੱਚ। ਸੋ ਬਿਲਕੁਲ, ਇਹ ਜਿਹੜੇ ਜਿਨ੍ਹਾਂ ਦੀ ਰਿਹਾਈ ਬਣਦੀ ਹੈ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਔਰ ਜੇ ਸਾਡੇ ਮੰਤਰੀ ਸਾਹਿਬ, ਉਹਨਾਂ ਨੂੰ ਪਹਿਲੀ ਗੱਲ ਤਾਂ ਵਧਾਈ ਦਿੰਦਾ ਮੈਂ, ਤੇ ਜੇ ਉਹ ਚੰਗੀ ਗੱਲ ਕਰ ਰਹੇ ਤੇ ਬੜੀ ਚੰਗੀ ਗੱਲ ਹੈ। ਤੁਸੀਂ ਵੜਿੰਗ ਸਾਹਿਬ ਕਿਵੇਂ ਦੇਖਦੇ ਹੋ ਇਸ ਬਿਆਨ ਨੂੰ? ਤੁਸੀਂ ਵੀ ਇਸ ਗੱਲ ਨੂੰ ਲੈ ਕੇ ਵੱਖੋ ਵੱਖ ਪ੍ਰਤੀਕਰਮ ਦਿੰਦੇ ਰਹੇ ਹੋ। ਦੇਖੋ, ਵੈਸੇ ਤਾਂ ਚਲੋ ਚੰਗੀ ਗੱਲ ਹੈ, ਲੇਕਿਨ ਪਰ ਕਈ ਵਾਰੀ ਬਿੱਟੂ ਜੀ ਰਾਤ ਨੂੰ ਕੁਝ ਹੋਰ ਤੇ ਸਵੇਰ ਨੂੰ ਕੁਝ ਹੋਰ ਕਹਿ ਦਿੰਦੇ ਨੇ। ਇਸੇ ਤਰ੍ਹਾਂ ਹੀ ਉਹਨਾਂ ਨੇ ਪਹਿਲਾਂ ਇਹ ਗੱਲ ਕਹੀ ਸੀ ਥੋੜੇ ਦਿਨ ਪਹਿਲਾਂ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਕਿ ਬੰਦੀ ਸਿੱਖਾਂ ਨੂੰ ਬਿੱਟੂ ਜੀ ਹੁਣ ਰਿਹਾ ਕਰ ਦੇਣਾ ਚਾਹੀਦਾ, ਔਰ ਇਸ ਕਰਕੇ ਮੈਂ ਪਾਰਟੀ ਛੱਡ ਦਿੱਤੀ ਗਈ ਕਿ ਜਿਹੜੇ, ਕਿਉਂਕਿ ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੇ ਮੇਰੇ ਬਾਪ ਦੇ ਕਾਤਲ ਸਨ ਮੈਂ ਉਹਨਾਂ ਨੂੰ ਮਾਫ ਕਰਤਾ, ਤੇ ਬਿੱਟੂ ਜੀ ਸਾਨੂੰ ਬੰਦੀ ਸਿੱਖਾਂ ਦੇ ਬਾਰੇ ਸੋਚਣਾ ਚਾਹੀਦਾ ਤੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਰਾਹੁਲ ਗਾਂਧੀ ਨੇ ਬਿੱਟੂ ਨੂੰ ਗੱਲ ਕਹੀ, ਤੇ ਬਿੱਟੂ ਜੀ ਨੇ ਇਸ ਗੱਲ ਦਾ ਇਤਰਾਜ਼ ਜਤਾਇਆ ਕਿ ਮੈਂ ਇਸ ਕਰਕੇ ਕਿ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦਾ ਨੁਕਸਾਨ ਕੀਤਾ ਸਾਡੇ ਪਰਿਵਾਰ ਦਾ, ਮੈਂ ਉਹਨਾਂ ਨੂੰ ਕਿੱਦਾਂ ਮਾਫ ਕਰ ਸਕਦਾ ਸੀ, ਤੇ ਬੀਜੇਪੀ ਮੇਰੇ ਨਾਲ ਇਸ ਗੱਲ ਤੇ ਐ ਪਿੱਠ ਨਾਲ ਪਿੱਠ ਲਾ ਕੇ ਖੜੀ ਹੋਈ। ਇਸ ਕਰਕੇ ਮੈਂ ਅਮਿਤ ਸ਼ਾਹ ਜੀ ਦਾ ਸਤਿਕਾਰ ਕਰਦਾ। ਪਤਾ ਨਹੀਂ ਹੁਣ ਕੇਵਲ 25 ਦਿਨਾਂ ਚ ਕੀ ਹੋ ਗਿਆ। ਮੇਰਾ ਖਿਆਲ ਇਹ ਮੋਹ ਨਹੀਂ ਹੈ, ਇਹ ਮੋਹ ਨਹੀਂ ਹੈ, ਮਜਬੂਰੀ ਹੈ। ਸੋ ਚਲੋ, ਦੇਰ ਆਏ ਦਰੁਸਤ ਆਏ, ਚਾਹੇ ਮਜਬੂਰੀ ਚ ਹੀ ਆਏ, ਮੈਂ ਫਿਰ ਵੀ ਕਹਾਂਗਾ ਕਿ ਤੁਹਾਡਾ ਧੰਨਵਾਦ ਕਿ ਦੇਰੀ ਨਾਲ ਸਮਝ ਆਈ, ਬਟ ਆਈ ਸਹੀ। ਤੇ ਰਾਹੁਲ ਗਾਂਧੀ ਜੋ ਕਹਿੰਦੇ ਸੀ ਜੇ ਪਹਿਲਾਂ ਇਸ ਗੱਲ ਨੂੰ ਮੰਨ ਲੈਂਦੇ ਤਾਂ ਸ਼ਾਇਦ ਚੰਗਾ ਹੁੰਦਾ। ਚਲੋ, ਧੰਨਵਾਦ।